ਹੁਸ਼ਿਆਰਪੁਰ ਦੇ ਨਾਲ ਲੱਗਦੇ ਪਿੰਡ ਬਡਿਆਲਾ ਦੇ ਵਿੱਚ ਇੱਕ ਭਿਆਨਕ ਅੱਗ ਲੱਗਣ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਭਿਆਨਕ ਅੱਗ ਲੱਗਣ ਦੇ ਨਾਲ 50 ਦੇ ਕਰੀਬ ਪ੍ਰਵਾਸੀ ਮਜ਼ਦੂਰਾਂ ਦੀਆਂ ਝੁੱਗੀਆਂ ਸੜ ਕੇ ਸੁਆਹ ਹੋ ਗਈਆਂ। ਅੱਗ ਲੱਗਣ ਦੇ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਘਟਨਾ ਉਸ ਵੇਲੇ ਵਾਪਰੀ ਜਦੋਂ ਸਾਰੇ ਮਜ਼ਦੂਰ ਖੇਤਾਂ ਦੇ ਵਿੱਚ ਆਲੂ ਕੁੱਟਣ ਦਾ ਕੰਮ ਕਰ ਰਹੇ ਸਨ। ਜਾਣਕਾਰੀ ਦਿੰਦਿਆਂ ਰਜਿੰਦਰ ਨੇ ਦੱਸਿਆ ਕਿ ਸਾਰੇ ਮਜ਼ਦੂਰ ਖੇਤਾਂ ਦੇ ਵਿੱਚ ਆਲੂ ਕੁੱਟ ਰਹੇ ਸਨ। ਜਦੋਂ ਉਹਨਾਂ ਵੇਖਿਆ ਕਿ ਉਹਨਾਂ ਦੀਆਂ ਝੁੱਗੀਆਂ ਵਿੱਚੋਂ ਅੱਗ ਦੀਆਂ ਲਪਟਾਂ ਨਿਕਲ ਰਹੀਆਂ ਨੇ ਤਾਂ ਦੌੜ ਕੇ ਉੱਥੇ ਪਹੁੰਚੇ, ਪਰ ਉਦੋਂ ਤੱਕ 50 ਦੇ ਕਰੀਬ ਸਾਰੀਆਂ ਝੁੱਗੀਆਂ ਸੜ ਕੇ ਸਵਾਹ ਹੋ ਗਈਆਂ ਸਨ। ਗਰੀਬਾਂ ਦੇ ਆਸ਼ਿਆਨੇ ਸੜਨ ਨਾਲ ਸਾਰਾ ਸਮਾਨ ਸੜ ਕੇ ਸਵਾਹ ਹੋ ਗਿਆ। ਆਗ ਲੱਗੇ ਜੀ। ਕਿੰਨਾ ਕੁੱਲੀ ਦਾ? 50 ਕੁੱਲੀ ਦੀ ਕਮ ਸੇ ਕਮ। ਔਰ ਕਹਾਂ ਗਏ ਸਭ ਕੇ? ਸਭ ਕਹਾਂ ਗਏ ਤੇ? ਸਭ ਕੇ ਸਭ ਕੰਮ ਕਰ ਰਹੇ ਤੇ, ਆਲੂ ਕਟਾਈ ਕਰ ਰਹੇ ਤੇ। ਕੀ ਕਾਰਨ ਹੋ ਆਗ ਲੱਗਣੀ ਦਾ? ਆਗ ਲੱਗਣੇ ਬਿਜਲੀ ਕੇ ਫਾਲਟ ਸੇ ਆਗ ਲੱਗ ਗਈ। ਪਿੱਛੇ ਤਾਰ ਥਾ, ਉਸ ਸੇ ਆਗ ਲੱਗ ਗਈ। ਹੁਸ਼ਿਆਰਪੁਰ ਤੋਂ ਬਿਊਰੋ ਰਿਪੋਰਟ, NC7 ਨਿਊਜ਼।